ਮਿੱਠੀ ਪੂਰੀ ਦੀ ਰੈਸਪੀ ਸ਼ੇਅਰ ਕਰਦੀ ਹਾਂ ਤੁਹਾਡੇ ਨਾਲ ਫਰੈਂਡਸ। ਇੱਕ ਕੌਲੀ ਆਟਾ, ਅੱਧੀ ਖੰਡ ਲੈ ਲੈਣੀ ਉਹ ਤੋਂ, ਤੇ ਖੰਡ ਤੋਂ ਅੱਧਾ ਘਿਓ ਹੈ ਨਾ, ਸਾਰਾ ਕੁਝ ਰਲਾ ਕੇ ਗੁੰਨ ਲੈਣਾ ਜਿੱਦਾਂ ਪੂਰੀ ਦਾ ਆਟਾ ਆਪਾਂ ਗੁੰਨੀਦਾ ਹੈ ਨਾ, ਸਾਫਟ ਜਿਹਾ ਆਟੇ ਦਾ। ਤੇ ਛੋਟੇ ਛੋਟੇ ਪੇੜੇ ਕਰਕੇ ਬੇਲ ਕੇ ਹੈ ਨਾ ਤਲ ਲੈਣੀਆਂ ਥੋੜ੍ਹੇ ਜਿਹੇ ਤੇਲ ਦੇ ਵਿੱਚ। ਫਿਰ ਕਿਸੇ ਵੀ ਸਬਜ਼ੀ ਨਾਲ ਖਾ ਸਕਦੇ ਜਾਂ ਉੱਦਾਂ ਹੀ ਖਾ ਸਕਦੇ ਹਨ। ਤੇ ਆਪਣੇ ਸੁਝਾਅ ਦੇਣੇ ਜੀ, ਇੰਤਜ਼ਾਰ ਰਹੇਗਾ।